ਇਹ ਮੇਰੇ ਯਾਰ ਦੀ ਜ਼ਿੰਦਗੀ ਦੀ ਨਿਸ਼ਾਨੀ ਹੈ। ਇਹ ਕੰਧ ਤੋਂ ਲਾ ਕੇ ਛਾਤੀ ਨਾਲ ਇਸ ਲਈ ਲਾ ਲਈਏ, ਜੇ ਤੂੰ ਦੂਜੀ ਗਲੀ ਚਲਾਵੇਂ ਤੇ ਮੇਰੇ ਯਾਰ ਦੀ ਖਲ ਦਾ। ਅਸਲਾਮ ਅਲੈਕੁਮ, ਜਿੰਦੇ ਰਹੋ, ਵਸਦੇ ਰਹੋ, ਹੱਸਦੇ ਰਹੋ। ਮੈਂ ਤਾਰਕ ਸਾਨੀ ਤੇ ਤੁਸੀਂ ਵੇਖ ਰਹੇ ਹੋ ਮੇਰਾ ਯੂਟਿਊਬ ਚੈਨਲ ਰੈਬਰ ਇੰਟਰਟੇਨਮੈਂਟ ਪਲੱਸ। ਅੱਜ ਬੜੀ ਹੀ ਜ਼ਬਰਦਸਤ ਫਿਲਮ ਲੈ ਕੇ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੋ ਰਹੇ ਹਾਂ, ਔਰ ਇਸ ਫਿਲਮ ਦਾ ਨਾਂ ਹੈ ਜੰਗੂ। ਸੁਲਤਾਨ ਰਾਏ ਦੀ ਬੜੀ ਹੀ ਬਿਹਤਰੀਨ ਫਿਲਮ ਹੈ, ਔਰ ਇਸ ਫਿਲਮ ਦੇ ਅੰਦਰ ਸੁਲਤਾਨ ਰਾਏ ਨੇ ਐਸੇ ਸ਼ਖਸ ਦਾ ਕਿਰਦਾਰ ਅਦਾ ਕੀਤਾ ਹੈ ਜਿਹੜਾ ਬਚਪਨ ਤੋਂ ਜੰਗਲੀ ਜਾਨਵਰਾਂ ਦੇ ਦਰਮਿਆਨ ਪਲ ਕੇ ਜਵਾਨ ਹੁੰਦਾ ਹੈ, ਔਰ ਇੱਕ ਚੀਤਾ ਜਿਹਨੂੰ ਚਿਤਰਾ ਵੀ ਤੁਸੀਂ ਕਹਿ ਸਕਦੇ ਹੋ, ਉਹਦਾ ਦੋਸਤ ਹੁੰਦਾ ਹੈ। 1 ਦਸੰਬਰ 1972 ਬਰੋਜ਼ ਜਮਾਂ ਰਿਲੀਜ਼ ਹੋਣ ਵਾਲੀ ਇੱਕ ਬਲੈਕ ਐਂਡ ਵਾਈਟ ਪੰਜਾਬੀ ਫਿਲਮ ਜੰਗੂ। ਇਸ ਫਿਲਮ ਦਾ ਟਾਈਟਲ ਰੋਲ ਅਦਾਕਾਰ ਸੁਲਤਾਨ ਰਾਏ ਨੇ ਅਦਾ ਕੀਤਾ ਸੀ। ਇਸ ਫਿਲਮ ਦੇ ਅਦਾਕਾਰ ਸੁਲਤਾਨ ਰਾਏ, ਨਗਮਾ, ਆਲੀਆ, ਯੂਸਫ ਖਾਨ, ਇਕਬਾਲ ਹਸਨ, ਅਸਦ ਬੁਖਾਰੀ, ਅਫਜ਼ਾਲ ਅਹਿਮਦ, ਸ਼ੇਖ ਇਕਬਾਲ ਅਤੇ ਮੁਨੱਵਰ ਜ਼ਰੀਫ, ਹਦਾਇਤ ਐਮ ਸਲੀਮ, ਫਿਲਮ ਸਾਜ਼ ਰਿਆਜ਼ ਚੌਧਰੀ, ਮਿਊਜ਼ਿਕ ਬਾਬਾ ਜੀ ਏ ਚਿਸ਼ਤੀ ਅਤੇ ਇਹਨੂੰ ਲਿਖਿਆ ਹੈ ਹਜ਼ੀਨ ਕਾਦਰੀ ਨੇ। ਇਸ ਫਿਲਮ ਦੇ ਅੰਦਰ ਅਦਾਕਾਰ ਯੂਸਫ ਖਾਨ ਨੇ ਇਕਬਾਲ ਹਸਨ ਅਤੇ ਸੁਲਤਾਨ ਰਾਏ ਦੇ ਪਿਓ ਦਾ ਰੋਲ ਅਦਾ ਕੀਤਾ ਹੈ, ਔਰ ਤਿੰਨਾਂ ਸ਼ੇਰਾਂ ਨੇ ਇਸ ਫਿਲਮ ਦੇ ਅੰਦਰ ਕੰਮ ਕੀਤਾ ਹੈ, ਔਰ ਬੜਾ ਹੀ ਅੱਛਾ ਕੰਮ ਕੀਤਾ ਹੈ। ਸੁਲਤਾਨ ਰਾਏ ਅਤੇ ਇਕਬਾਲ ਹਸਨ ਦੋਨੋਂ ਭਰਾ ਹੁੰਦੇ ਨੇ। ਯੂਸਫ ਖਾਨ ਦਾ ਨਾਮ ਚੌਧਰੀ ਹਾਕਮ ਹੁੰਦਾ ਹੈ। ਅਸਦ ਬੁਖਾਰੀ ਅਤੇ ਚੌਧਰੀ ਹਾਕਮ ਦੀ ਆਪਸ ਹੀ ਦੁਸ਼ਮਣੀ ਆਉਂਦੀ ਹੈ, ਜਿਸ ਦੀ ਵਜ੍ਹਾ ਤੋਂ ਉਸਦੀ ਬੀਵੀ ਕਤਲ ਹੋ ਜਾਂਦੀ ਹੈ। ਉਹਦੇ ਦੋ ਬੱਚੇ ਹੁੰਦੇ ਨੇ, ਉਹ ਵਿਛੜ ਜਾਂਦੇ ਨੇ। ਇੱਕ ਬੱਚਾ ਜਿਹਨੂੰ ਉਹਨਾਂ ਦੀ ਨੌਕਰਾਣੀ ਲੈ ਕੇ ਨਿਕਲਦੀ, ਔਰ ਜੰਗਲ ਵਿੱਚ ਉਹਦੀ ਡੈਥ ਹੋ ਜਾਂਦੀ, ਉਹਦੀ ਮੌਤ ਵਾਕਿਆ ਹੋ ਜਾਂਦੀ ਹੈ, ਔਰ ਉਸਨੂੰ ਸੰਨਿਆਸੀ ਬਾਬਾ ਪਾਲਦਾ ਹੈ। ਸੰਨਿਆਸੀ ਬਾਬੇ ਦਾ ਕਿਰਦਾਰ ਅਦਾਕਾਰ ਸ਼ੇਖ ਇਕਬਾਲ ਨੇ ਅਦਾ ਕੀਤਾ ਹੈ। ਬਾਜੀ, ਜੇ ਤੁਸੀਂ ਇਨਕਾਰ ਹੀ ਕਰ ਆਇਓ ਤੇ ਫਿਰ ਮੈਨੂੰ ਕਿਸ ਗੱਲੇ ਮਸ਼ਵਰਾ ਦੇ ਰਹੇ ਕਿ ਮੈਂ ਉੱਥੇ ਵਿਆਹ ਨਾ ਕਰਾਂ? ਮੈਂ ਤੇਰਾ ਪਿਓ ਆ ਪੁੱਤਰ, ਕੁੜੀ ਦੀ ਮਾਂ। ਇਸ ਫਿਲਮ ਦੇ ਅੰਦਰ ਆਲੀਆ ਨੇ ਭਾਗਾਂ ਦਾ ਕਿਰਦਾਰ ਅਦਾ ਕੀਤਾ, ਜਿਹੜੀ ਇਕਬਾਲ ਹਸਨ ਦੇ ਨਾਲ ਪਿਆਰ ਕਰਦੀ ਹੈ, ਔਰ ਉਹ ਹਾਕਮ ਜਿਹੜਾ ਦੁਸ਼ਮਣ ਹੁੰਦਾ ਅਸਦ ਬੁਖਾਰੀ, ਉਹ ਉਹਦੇ ਪਿੰਡ 'ਚ ਰਹਿੰਦੀ ਹੈ। ਅਸਦ ਬੁਖਾਰੀ ਦੇ ਬੇਟੇ ਦਾ ਕਿਰਦਾਰ ਅਫਜ਼ਾਲ ਅਹਿਮਦ ਨੇ ਅਦਾ ਕੀਤਾ, ਜਿਹੜਾ ਸ਼ੇਰੂ ਹੁੰਦਾ ਹੈ। ਸ਼ੇਰੂ ਔਰ ਪਾਗਾਂ ਆਪਸ ਹੀ ਨਖਾਰ ਮਖਾਰ ਹੁੰਦੀ ਹੈ, ਕਿਉਂਕਿ ਜਿਹੜੀ ਪਾਗਾਂ ਹੁੰਦੀ ਹੈ ਉਹ ਚੌਧਰੀ ਕਾਸਮ ਇਕਬਾਲ ਹਸਨ ਦੇ ਨਾਲ ਪਿਆਰ ਕਰਦੀ ਹੈ, ਜਦਕਿ ਜਿਹੜਾ ਚੌਧਰੀ ਸ਼ੇਰੂ ਹੁੰਦਾ ਹੈ ਉਹ ਆਲੀਆ ਪਾਗਾਂ ਨੂੰ ਪਸੰਦ ਕਰਦਾ ਹੈ। ਨਗਮਾ ਨੇ ਇਸ ਫਿਲਮ ਦੇ ਅੰਦਰ ਬੜਾ ਹੀ ਅਲੱਹਦਾ ਕਿਸਮ ਦਾ ਰੋਲ ਅਦਾ ਕੀਤਾ ਹੈ, ਔਰ ਇੱਕ ਐਸੀ ਚੌਧਰਾਣੀ ਦਾ ਰੋਲ ਅਦਾ ਕੀਤਾ ਹੈ ਜਿਹੜੀ ਇੱਕ ਪਿੰਡ ਦੀ ਮਾਲਕ ਆਉਂਦੀ ਹੈ, ਔਰ ਉਹ ਸ਼ਿਕਾਰੀ ਆਉਂਦੀ ਹੈ, ਹਰ ਕਿਸਮ ਦਾ ਸ਼ਿਕਾਰ ਕਰਦੀ ਹੈ, ਔਰ ਹਰ ਕਿਸਮ ਦੇ ਜਿਹੜਾ ਜਾਨਵਰਾਂ ਨੂੰ ਆਪਣੇ ਘਰ ਹੀ ਰੱਖਣਾ ਉਹ ਪਸੰਦ ਕਰਦੀ ਹੈ। ਇਸ ਤਰ੍ਹਾਂ ਜਿਹੜਾ ਸੁਲਤਾਨ ਰਾਏ ਹੁੰਦਾ ਉਹ ਬਚਪਨ ਤੋਂ ਜੰਗਲ ਹੀ ਪਲਦਾ, ਔਰ ਜਾਨਵਰ ਉਹਦੇ ਮਾਂ ਹੁੰਦੇ ਨੇ, ਪਿਓ ਹੁੰਦੇ ਨੇ, ਦੋਸਤ ਹੁੰਦੇ ਨੇ। ਚੀਤਾ, ਔਰ ਇੱਕ ਚੀਤਾ ਜਿਹਨੂੰ ਚਿਤਰਾ ਵੀ ਕਹਿੰਦੇ ਹੋ ਤੁਸੀਂ, ਉਹਦੇ ਨਾਲ ਉਹਦੀ ਦੋਸਤੀ ਹੁੰਦੀ, ਉਹ ਚਿਤਰਾ ਉਹਦਾ ਭਰਾ ਹੁੰਦਾ, ਔਰ ਜੰਗਲੀ ਚਿਤਰਾ ਉਹਦੇ ਕੋਲ ਨਾਰਾਜ਼ ਹੋ ਕੇ ਚਲਾ ਜਾਂਦਾ, ਔਰ ਇਕਬਾਲ ਹਸਨ ਜਿਹੜਾ ਸ਼ਿਕਾਰੀ ਹੁੰਦਾ ਮੁਨੱਵਰ ਜ਼ਰੀਫ, ਉਹ ਜਾਂਦੇ ਸ਼ਿਕਾਰ ਕਰਦੇ ਨੇ, ਔਰ ਉਸ ਚਿਤਰੇ ਨੂੰ ਸ਼ਿਕਾਰ ਕਰਦੇ ਨੇ, ਚੀਤੇ ਨੂੰ ਸ਼ਿਕਾਰ ਕਰਦੇ, ਜਿਸਦੀ ਬਾਅਦ ਦੀ ਜੋ ਖਲ ਜਿਹੜਾ ਨਾ ਨਗਮਾ ਦੇ ਅੱਗੇ ਵੇਚ ਦਿੰਦੇ ਨੇ। ਜਦੋਂ ਸੁਲਤਾਨ ਰਾਏ ਦਾ ਦੋਸਤ ਗੁੰਮ ਹੋ ਜਾਵੇ, ਉਹਦੀ ਤਲਾਸ਼ ਹੀ ਨਿਕਲਦਾ, ਔਰ ਪਿੰਡ ਪਿੰਡ ਗਲੀ ਗਲੀ ਤਬਾਹੀ ਮਚਾ ਦਿੰਦਾ, ਔਰ ਉਸ ਖਲ ਦੀ ਤਲਾਸ਼ ਹੀ ਆਉਂਦਾ, ਕਿਉਂਕਿ ਉਹਨੂੰ ਪਤਾ ਚੱਲ ਜਾਂਦਾ ਕਿ ਉਹਦੇ ਦੋਸਤ ਨੂੰ ਕਤਲ ਕੀਤਾ ਗਿਆ। ਆਖਿਰਕਾਰ ਉਹ ਖਲ ਜਿਹੜੀ ਹੁੰਦੀ ਉਹ ਨਗਮਾ ਦੇ ਘਰੂ ਬਰਾਮਦ ਹੁੰਦੀ ਹੈ, ਉਹਦੀ ਔਰ ਨਗਮਾ ਦੀ ਦੁਸ਼ਮਣੀ ਸ਼ੁਰੂ ਹੋ ਜਾਂਦੀ ਹੈ।
ਨਗਮਾ ਨੂੰ ਇੱਕ ਬਹਾਦਰ ਔਰ ਦਰੇਰ ਕਿਸਮ ਦੇ ਇਨਸਾਨ ਦੀ ਤਲਾਸ਼ ਹੁੰਦੀ ਹੈ ਜਿਹੜਾ ਉਹਦੇ ਨਾਲ ਪਿਆਰ ਕਰੇ, ਉਹਦਾ ਮੁਹਾਫਜ਼ ਬਣ ਸਕੇ। ਚੌਧਰੀ ਹਾਕਮ ਜਿਹੜਾ ਆਉਂਦਾ ਹੈ ਉਸ ਤੋਂ ਕਾਫ਼ੀ ਵੱਡਾ ਆਉਂਦਾ ਹੈ। ਉਹ ਚੌਧਰੀ ਹਾਕਮ ਨੂੰ ਪਸੰਦ ਕਰਦਾ ਕਿਉਂਕਿ ਚੌਧਰੀ ਹਾਕਮ ਜਿਹੜਾ ਇੱਕ ਦਲੇਰ ਔਰ ਬਹਾਦਰ ਇਨਸਾਨ ਹੁੰਦਾ ਹੈ। ਲੇਕਿਨ ਉਹ ਨਗਮਾ ਨੂੰ ਕਹਿੰਦਾ ਕਿ ਤੇਰੀ ਔਰ ਮੇਰੀ ਉਮਰ ਵਿੱਚ ਕਾਫ਼ੀ ਫਰਕ ਹੈ, ਉਹ ਇਸ ਚੀਜ਼ 'ਤੇ ਐਗਰੀ ਨਹੀਂ ਹੁੰਦਾ। ਲੇਕਿਨ ਨਗਮਾ ਉਹਨੂੰ ਪਿਆਰ ਕਰਦੀ ਹੈ। ਇੱਕ ਔਰਤ ਨੇ ਉਸ ਦਰਿੰਦੇ ਦਾ ਮੁਕਾਬਲਾ ਕਬੂਲ ਕਰ ਲਿਆ ਤੇ ਨਾਲੇ ਸਾਨੂੰ ਬਹਾਦਰ ਆ ਕੇ ਸਲਾਮ ਭੇਜਿਆ ਸੀ। ਇਹਦਾ ਮਤਲਬ ਹੈ ਉਹਨੇ ਸਾਨੂੰ ਬਹਾਦਰ ਨਹੀਂ ਪੁੱਤਰ ਸਮਝਿਆ। ਹਰ ਵਕਤ ਗੁਜ਼ਰਦਾ ਹੈ ਜਿਹੜਾ ਹਾਕਮ ਹੁੰਦਾ ਹੈ ਚੌਧਰੀ ਹਾਕਮ ਅਤੇ ਜਿਹੜਾ ਉਹਦਾ ਪੁੱਤਰ ਜੰਗੂ ਹੁੰਦੇ, ਉਹ ਆਪਸ 'ਚ ਟਕਰਾਉਂਦੇ ਨੇ ਔਰ ਉਹ ਜੰਗੂ ਨੂੰ ਕੈਦ ਕਰ ਲੈਂਦੇ ਨੇ ਔਰ ਕੈਦ ਕਰਕੇ ਹਵੇਲੀ ਲੈ ਆਉਂਦੇ ਨੇ। ਜੰਗੂ ਜਿਹੜਾ ਹੁੰਦਾ ਉਹ ਨਗਮਾ ਦੀ ਇੱਜ਼ਤ 'ਤੇ ਹਮਲਾ ਕਰਦਾ ਹੈ, ਚੌਧਰੀ ਹਾਕਮ ਨੂੰ ਮਾਰਦਾ ਔਰ ਮਾਰ ਕੇ ਉਹਨੂੰ ਕੈਦ ਕਰ ਲੈਂਦਾ ਹੈ। ਇੱਧਰ ਅਸਦ ਬੁਖਾਰੀ ਦਾ ਪੁੱਤਰ ਸ਼ੇਰੂ ਹੁੰਦਾ, ਅਫਜ਼ਾਲ ਅਹਿਮਦ ਉਹਦੀ ਔਰ ਚੌਧਰੀ ਕਾਸਮ ਦੀ ਦੁਸ਼ਮਣ ਸ਼ੁਰੂ ਹੁੰਦੀ ਹੈ। ਜਿਹੜੀ ਚੌਧਰਾਣੀ ਨਗਮਾ ਹੁੰਦੀ ਹੈ ਉਸਨੂੰ ਇਹ ਪਤਾ ਚੱਲ ਜਾਂਦਾ ਹੈ ਕਿ ਜਿਹੜਾ ਜੰਗੂ ਹੈ ਚੌਧਰੀ ਹਾਕਮ ਦਾ ਪੁੱਤਰ ਹੈ। ਜਿਹੜਾ ਜੰਗੂ ਹੁੰਦਾ ਚੌਧਰੀ ਹਾਕਮ ਦੀ ਕੈਦ ਤੋਂ ਫਰਾਰ ਹੋ ਜਾਂਦਾ ਔਰ ਆ ਕੇ ਨਗਮਾ ਨੂੰ ਪਕੜ ਲੈਂਦਾ, ਅਗਵਾ ਕਰਨ ਦੀ ਕੋਸ਼ਿਸ਼ ਕਰਦਾ, ਉਹਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰਦਾ। ਹਾਕਮ ਆ ਜਾਂਦਾ, ਹਾਕਮ ਆ ਕੇ ਦੋਨਾਂ ਦੀ ਆਪਸ 'ਚ ਲੜਾਈ ਹੁੰਦੀ ਹੈ ਔਰ ਇਸ ਲੜਾਈ ਦੇ ਦੌਰਾਨ ਹਾਕਮ ਨੂੰ ਬਚਾਉਂਦੇ ਹੋਇਆਂ ਨਗਮਾ ਜਿਹੜੀ ਹੁੰਦੀ ਹੈ ਉਹ ਆਪਣੀ ਜਾਨ ਦੀ ਬਾਜ਼ੀ ਹਾਰ ਜਾਂਦੀ ਹੈ ਔਰ ਜਾਣ ਤੋਂ ਪਹਿਲੇ ਉਸ ਨੂੰ ਦੱਸ ਜਾਂਦੀ ਹੈ ਕਿ ਜਿਹੜਾ ਜੰਗੂ ਹੈ ਇਹ ਤੇਰਾ ਪੁੱਤਰ ਹੈ। ਔਰ ਇਸ ਫਿਲਮ ਦੇ ਅੰਦਰ ਸੁਲਤਾਨੀ ਨੇ ਬੜੀ ਸ਼ਾਨਦਾਰ ਐਕਟਿੰਗ ਦਾ ਮੁਜ਼ਾਹਰਾ ਕੀਤਾ। ਉਹਦਾ ਜਿਹੜਾ ਗੈਟਅਪ ਹੁੰਦਾ ਉਹ ਬੜਾ ਹੀ ਜਾਨਦਾਰ ਹੁੰਦਾ ਔਰ ਜਾਨਵਰਾਂ ਦੇ ਦਰਮਿਆਨ ਜਿਹੜਾ ਆਪਣਾ ਟਾਈਮ ਗੁਜ਼ਰਦਾ ਉਹ ਬੜਾ ਅੱਛਾ ਹੁੰਦਾ। ਅੱਛੀ ਫਿਲਮ ਹੈ, ਯੂਟਿਊਬ 'ਤੇ ਮੌਜੂਦ ਹੈ, ਤੁਸੀਂ ਜਾ ਕੇ ਵੇਖ ਸਕਦੇ ਹੋ। ਅਗਰ ਤੁਹਾਨੂੰ ਮੇਰੀ ਮਾਲੂਮਾਤ ਅੱਛੀ ਲੱਗੀ ਹੋਵੇ ਮੇਰੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਅਤੇ ਨੈਕਸਟ ਵੀਡੀਓ ਤੱਕ ਰੱਬ ਰਾਖਾ।